ਹੈਗਾ 4 ਕਿਲੋ 407 ਗ੍ਰਾਮ ਬਿਲਨ ਦਾ ਲਾਸਟ ਮੰਥ ਲੁਧਿਆਣੇ ਤੋਂ ਸਾਡੀ ਫਰਮ ਦਾ ਨਾਮ LD ਗੋਲਡ ਹੈ ਪ੍ਰਾਈਵੇਟ ਲਿਮਿਟਡ ਅਤੇ ਇੱਕ ਫਰਮ ਪ੍ਰਤਾਪ ਜਵੈਲਰ ਦੀ ਕੱਲ੍ਹ ਮੇਰੇ ਲੜਕੇ ਦਿੱਲੀ ਤੋਂ ਮਥੂਟ ਫਾਈਨੈਂਸ ਦਾ ਵੀ ਲੈ ਜ਼ਰੂਰ ਜ਼ਰੂਰ ਲੋਕਾਂ ਤੱਕ ਭਿਜਵਾਈ ਜਾਵੇ ਕਿ ਸਾਡੇ ਨਾਲ ਅਨਗੈਜ ਕਿੱਦਾਂ ਹੋਈ ਹੈ ਸਾਡੇ ਬੰਦਿਆਂ ਨੂੰ ਥ੍ਰੈਟ ਕੀਤਾ ਗਿਆ ਵਾ ਸਾਡੇ ਬੰਦਿਆਂ ਤੋਂ ਕਾਗਜ਼ ਹੋਣ ਦੇ ਬਾਵਜੂਦ ਵੀ ਜੈਨੂਅਨ ਮਾਲ ਹੋਣ ਦੇ ਬਾਵਜੂਦ ਵੀ ਉਹਨਾਂ ਨਾਲ ਧੱਕਾ ਹੋਇਆ ਥ੍ਰੈਟ ਕੀਤਾ ਗਿਆ ਉਹਨਾਂ ਨੂੰ ਉਹਨਾਂ ਦੇ ਕਾਗਜ਼ ਨਹੀਂ ਦੇਖੇ ਗਏ ਉਸ ਤੋਂ ਬਾਅਦ ਅੱਜ ਅਸੀਂ ਆਪਣਾ ਘਰ ਆਪਣਾ ਕਾਰੋਬਾਰ ਕੰਮ ਕਾਰ ਛੱਡ ਕੇ ਰਾਤ ਦੇ ਖਰਾਬ ਹੋ ਰਹੇ ਹਾਂ ਅਤੇ ਬੰਦਿਆਂ ਨੂੰ ਥ੍ਰੈਟ ਕੀਤਾ ਗਿਆ ਵਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੋਈ ਅਸੀਂ SSP ਸਾਹਿਬ ਨੂੰ ਅਸੀਂ ਇਨਫੋਰਮ ਕੀਤਾ ਫਸਟ ਅਟੈਂਪਟ ਦੇ ਉੱਤੇ ਵਿਦ ਇਨ 2 ਮਿੰਟਸ ਜਦੋਂ ਇਹ ਹੈਪਨਿੰਗ ਹੋਈ ਆ 2:09 ਦੇ ਉੱਤੇ ਇਹ ਅਸੀਂ ਇਨਫੋਰਮ ਕੀਤਾ ਵੀ ਸਾਡੇ ਨਾਲ ਆਹ ਕੰਮ ਹੋ ਰਿਹਾ ਸਾਨੂੰ SSP ਸਾਹਿਬ ਨੇ ਇੰਨੀ ਇੰਸ਼ੋਰੈਂਸ ਦਿੱਤੀ ਆ ਵੀ ਤੁਹਾਡੇ ਨਾਲ ਕੋਈ ਨਜਾਇਜ਼ ਨਹੀਂ ਹੋਈ ਉਸ ਤੋਂ ਬਾਵਜੂਦ ਵੀ ਸਾਡੇ ਨਾਲ ਨਜਾਇਜ਼ ਹੋ ਰਹੀ ਇਹ ਜੀ ਇਹ ਸਰ ਆਪਣਾ ਖੰਨਾ ਪੁਲਿਸ ਵੱਲੋਂ ਜਿਹੜਾ ਨਾਕਾ ਲਾਇਆ ਹੋਇਆ ਸੀਗਾ ਪਿਸਟਿੰਗ ਮੋਲ 'ਤੇ ਆਪਣੀ 24:25 ਦੀ ਦਰਮਿਆਨੀ ਰਾਤ ਦੇ ਵਿੱਚ ਉਸ ਨਾਕੇ ਤੋਂ ਇਹ ਗੱਡੀ ਸੀਗੀ ਹੋਂਡਾ ਇਮੇਜ ਗੱਡੀ ਦਾ ਨੰਬਰ ਸੀਗਾ PB10DR0101 ਇਸ ਗੱਡੀ ਨੂੰ ਰੋਕੇ ਉਹ ਚੈੱਕ ਕੀਤਾ ਗਿਆ ਅਤੇ ਉਸ ਗੱਡੀ ਤੋਂ 7 ਕਿਲੋ 500 ਗ੍ਰਾਮ ਅਤੇ 7 ਮਿਲੀਗ੍ਰਾਮ ਸੋਨਾ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਅਤੇ ਜਿਹੜੇ ਦੋ ਬੰਦੇ ਗੱਡੀ ਸੀਗੇ ਉਹਨਾਂ ਦਾ ਨਾਮ ਹੈਗਾ ਇੱਕ ਦਾ ਨਾਮ ਹੈਗਾ ਅਨਿਲ ਕੁਮਾਰ ਦੂਜੇ ਦਾ ਨਾਮ ਹੈ ਧਰਮਪਾਲ ਦੋਨੋਂ ਆਪਣੇ ਹਮੀਰਪੁਰ ਜ਼ਿਲ੍ਹੇ ਦੇ ਹੈਗੇ ਹਮੀਰਪੁਰ ਹਿਮਾਚਲ ਪ੍ਰਦੇਸ਼ ਇਹ ਆਪਣਾ ਗੱਡੀ ਸੀਗੇ ਅਤੇ ਇਹਨਾਂ ਨੂੰ ਪੁਲਿਸ ਨੇ ਰਾਊਂਡ ਅਪ ਕੀਤਾ ਕਿਉਂਕਿ ਇਹਨਾਂ ਕੋਲ ਕੋਈ ਲਾਇਸੈਂਸ ਜਾਂ ਕੋਈ ਵੈਲਿਡ ਡਾਕੂਮੈਂਟ ਨਹੀਂ ਸੀਗਾ ਇਸ ਸੋਨੇ ਦਾ ਉਸ ਤੋਂ ਇਲਾਵਾ ਪੁੱਛਗਿੱਛ ਦੌਰਾਨ ਇਹਨਾਂ ਨੇ ਦੱਸਿਆ ਕਿ ਇਹ ਸੋਨੇ ਨੂੰ ਇਹ ਲੁਧਿਆਣੇ ਲੈ ਕੇ ਇਹਨਾਂ ਨੇ ਜਾਣਾ ਸੀਗਾ ਅਤੇ ਇਸ ਕਰਕੇ ਇਹਨਾਂ ਨੂੰ ਅਸੀਂ ਸੋਨੇ ਨੂੰ ਜ਼ਬਤ ਕਰਕੇ ਖੰਨਾ ਪੁਲਿਸ ਨੇ ਸਾਰਾ ਜਿਹੜਾ ਮਾਲ ਹੈਗਾ ਇਹ ਹੁਣ ਐਕਸਾਈਜ਼ ਡਿਪਾਰਟਮੈਂਟ ਨੂੰ ਹੈਂਡਓਵਰ ਕੀਤਾ ਗਿਆ ਤਾਂ ਕਿ ਜਿਹੜੀ ਅੱਗੇ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਐਕਸਾਈਜ਼ ਡਿਪਾਰਟਮੈਂਟ ਵੱਲੋਂ ਅਮਲ ਵਿੱਚ ਲਿਆਂਦੀ ਜਾ ਸਕੇ। ਇਸ ਦਾ ਸਰ ਅਜੇ ਇਨਵੈਸਟੀਗੇਸ਼ਨ ਦੌਰਾਨ ਇਹ ਸਾਰੀ ਗੱਲ ਸਾਹਮਣੇ ਆਊਗੀ ਪਰ ਜਿਹੜੀ ਹੁਣ ਤੱਕ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਜਿੱਦਾਂ ਹਮੀਰਪੁਰ ਹੈਗਾ ਇਹਨਾਂ ਦਾ ਇਲਾਕਾ ਔਰ ਇਹਨਾਂ ਦੋਨਾਂ ਨੇ ਦੱਸਿਆ ਕਿ ਹਿਮਾਚਲ ਆਪਣੀ ਲੁਧਿਆਣਾ ਸਾਈਡ ਇਹਨਾਂ ਨੇ ਜਾਣਾ ਸੀ। ਸਰ ਜਵੈਲਰੀ ਜਾਂ ਕੁਛ ਹੋਰ ਹੈ? ਹਾਂਜੀ ਜਵੈਲਰੀ ਹੈ। ਅਜੇ ਤੱਕ ਸਰ ਅਸੀਂ ਜਿਹੜੇ ਪੈਕੇਟਸ ਨੇ ਖੋਲ੍ਹੇ ਨਹੀਂ ਹੈਗਾ ਇਹ ਗੋਲਡ ਪਰ ਸੋਨਾ ਐਗਜੈਕਟਲੀ ਜਿਹੜੀ ਉਸਦੀ ਫੋਰਮ ਹੈ ਜਿਹੜੀ ਪੈਕੇਜਿੰਗ ਹੈ ਉਹ ਉੱਦਾਂ ਦੀ ਬਿਲਕੁਲ ਇੰਟੈਕਟ ਪੁਲਿਸ ਜਿਹੜੀ ਹੈ ਐਕਸਾਈਜ਼ ਡਿਪਾਰਟਮੈਂਟ ਨੂੰ ਹੈਂਡ ਓਵਰ ਕਰ ਰਹੀ ਹੈ ਫੋਰ ਫਰਦਰ ਐਕਸ਼ਨ। ਸਰ ਜਿਹਨਾਂ ਕੋਲ ਫੜਿਆ ਇਹ ਉਹ ਕੀ ਸੋਨੇ ਦਾ ਵਪਾਰ ਕਰਦੇ ਹਨ ਜਾਂ ਕੀ ਕਿਵੇਂ? ਉਹ ਜੀ ਪੁੱਛਗਿੱਛ ਦੌਰਾਨ ਆਈ ਥਿੰਕ ਗੱਲ ਸਾਹਮਣੇ ਆਊਗੀ ਬਟ ਜਿਹੜੀ ਮੇਨ ਮੋਸਟ ਇੰਪੋਰਟੈਂਟ ਗੱਲ ਹੈ ਉਹ ਇਹ ਹੈਗੀ ਕਿ ਜਦੋਂ ਸੋਨਾ ਫੜਿਆ ਗਿਆ ਉਹਨਾਂ ਕੋਲ ਕੋਈ ਵੈਲਿਡ ਲਾਇਸੈਂਸ ਜਾਂ ਵੈਲਿਡ ਆਥੋਰਾਈਜੇਸ਼ਨ ਇਸ ਸੋਨੇ ਨੂੰ ਕੈਰੀ ਕਰਨ ਵਾਸਤੇ ਨਹੀਂ ਸੀ। ਬਾਕੀ ਜਿਹੜੇ ਇਸ਼ੂਜ਼ ਹੈਗੇ ਸਾਰੇ ਐਕਸਾਈਜ਼ ਡਿਪਾਰਟਮੈਂਟ ਵੀ ਇਹਨਾਂ ਸਾਰਾ ਇਸ਼ੂ ਇਹਨਾਂ ਸਾਰੇ ਇਸ਼ੂਜ਼ ਦੇ ਉੱਤੇ ਆਪਣੀ ਇਨਵੈਸਟੀਗੇਸ਼ਨ ਕਰੂਗਾ। ਤੁਹਾਨੂੰ ਹਜੇ ਤੱਕ ਪਤਾ ਲੱਗਿਆ ਜੀ ਵੀ ਇਹਨਾਂ ਨੇ ਕਰਨਾ ਕੀ ਸੀ ਸੋਨੇ? ਇਹਨਾਂ ਨੇ ਜੀ ਇਹ ਕਿਹਾ ਸੀ ਕਿ ਇਹ ਸੋਨੇ ਲੁਧਿਆਣਾ ਲੈ ਕੇ ਜਾਂਦੇ ਸੀ ਤਾਂ ਪ੍ਰੀਜ਼ਿਊਮੇਬਲੀ ਹੋ ਸਕਦਾ ਹੈ ਕਿ ਕਿਸੇ ਉੱਥੇ ਆਪਣੇ ਮਤਲਬ ਕਿ ਅਸੀਂ ਸਪੈਕੂਲੇਟ ਨਹੀਂ ਕਰ ਸਕਦੇ ਇਸ ਵੇਲੇ ਬਟ ਇਹ ਹੈ ਕਿ ਉਹ ਐਕਸਾਈਜ਼ ਡਿਪਾਰਟਮੈਂਟ ਆਪਣੇ ਆਪ ਜੋ ਇਨਵੈਸਟੀਗੇਸ਼ਨ ਕਰੂਗਾ ਉਸ ਤੋਂ ਆਈਡੀਆ ਲਾਇਆ ਜਾ ਸਕਦਾ ਹੈ ਬਟ ਇੰਨਾ ਕਲੀਅਰ ਹੈਗਾ ਕਿ ਇਹ ਹਿਮਾਚਲ ਪ੍ਰਦੇਸ਼ ਦੇ ਹੈਗੇ ਦੋਨੋਂ ਬੰਦੇ ਔਰ ਇਹ ਲੁਧਿਆਣਾ ਸਾਈਡ ਤੋਂ ਲੈ ਕੇ ਜਾਂਦੇ ਸੀ। ਇਸ ਦੌਰਾਨ ਖੰਨਾ ਪੁਲਿਸ ਨੇ PSA ਲਵ ਸਿੰਘ ਨੇ ਉਹ ਐਕਸਾਈਜ਼ ਡਿਪਾਰਟਮੈਂਟ ਨੂੰ ਨਾਲ ਇਨਵੋਲਵ ਕੀਤਾ ਗਿਆ ਉਹਦਾ ਬਿਲਕੁਲ ਵੈਰੀਫਿਕੇਸ਼ਨ ਕਰਕੇ ਅਗਲੀ ਜਿਹੜੀ ਕਾਰਵਾਈ ਆ ਉਹ ਐਕਸਾਈਜ਼ ਡਿਪਾਰਟਮੈਂਟ ਵਾਲੇ ਦੇਖਣਗੇ ਵੀ ਇਹਦੇ ਬਿੱਲ ਅਸਲੀ ਆ ਨਕਲੀ ਆ ਕਿੱਦਾਂ ਆ ਉਹ ਸਾਰਾ ਕੁਝ ਚੈੱਕ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈਂਦੀ ਜਾਊਗੀ ਅਦਰਵਾਈਜ਼ ਕੋਈ
ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਜਾਇਜ਼ ਕਿਸੇ ਨੇ ਕੋਈ ਕੀਤੀ ਹੈਗੀ ਕਾਂਗਰਸ ਮੌਕੇ ਤੇ ਦਿਖਾਲਦੇ ਫਿਰ ਜੇ ਮੌਕੇ ਤੇ ਦਿਖਾਲਦੇ ਫਿਰ ਵੀ ਇੱਕ ਚੈਕਿੰਗ ਤੋਂ ਬਾਅਦ ਵੀ ਐਕਸਾਈਜ਼ ਜਦੋਂ ਨਾਕੇ 'ਤੇ ਇਹੋ ਜਿਹੀ ਰਿਕਵਰੀ ਹੁੰਦੀ ਆ ਸਾਡਾ ਫਰਜ਼ ਬਣਦਾ ਐਕਸਾਈਜ਼ ਨੂੰ ਨਾਲ ਲੈ ਕੇ ਉਹਨੂੰ ਵੈਰੀਫਾਈ ਕਰਨਾ ਕਿੱਥੋਂ ਆਏ ਕਿੱਥੇ ਜਾਣਾ ਐਕਸਾਈਜ਼ ਤੋਂ ਪਹਿਲਾਂ ਜੇ ਵੈਰੀਫਿਕੇਸ਼ਨ ਕੀਤਾ ਜਾਂਦਾ ਵੀ ਕੇਸ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ ਜਦੋਂ ਮਿਲਦੀ ਹੈ ਜਦੋਂ ਇਹ ਜਦੋਂ ਹੈਵੀ ਰਿਕਵਰੀ ਇਹੋ ਜਿਹੀ ਹੁੰਦੀ ਆ ਉਦੋਂ ਵੈਸੇ ਫਰਜ਼